ਲੰਬੇ ਸਮੇਂ ਤੱਕ ਇਹੀ ਮੰਨਿਆ ਜਾਂਦਾ ਸੀ ਕਿ ਕਮੋਡੋ ਡਰੈਗਨ ਦਾ ਮੂੰਹ ਇੰਨਾ ਜ਼ਿਆਦਾ ਗੰਦਾ ਹੁੰਦਾ ਹੈ ਕਿ ਜੇਕਰ ਇਹ ਆਪਣੇ ਮੂੰਹ ਦੇ ਨਾਲ ਕਿਸੇ ਜੀਵ ਨੂੰ ਕੱਟ ਲੈਂਦਾ ਹੈ ਤਾਂ ਉਹ ਜਿਹੜੇ ਜਰਾਸੀਮ ਹੁੰਦੇ ਨੇ ਇਸ ਦੇ ਮੂੰਹ ਦੇ ਵਿੱਚ ਉਹ ਸਾਹਮਣੇ ਵਾਲੇ ਜੀਵ ਨੂੰ ਮਾਰ ਦਿੰਦੇ ਨੇ ਜਾਂ ਉਸ ਦੇ ਮਾਸ ਨੂੰ ਗਲਾ ਦਿੰਦੇ ਨੇ। ਜੇਕਰ ਕਮੋਡੋ ਡਰੈਗਨ ਕਿਸੇ ਇਨਸਾਨ ਨੂੰ ਵੀ ਕੱਟ ਦਿੰਦੀ ਸੀ ਤਾਂ ਉਹਦਾ ਖੇਲ ਵੀ 2-4 ਘੰਟਿਆਂ ਦੇ ਵਿੱਚ ਹੀ ਖਤਮ ਹੋ ਜਾਂਦਾ ਸੀ। ਪਰ 2009 ਦੇ ਵਿੱਚ ਹੋਈ ਇੱਕ ਰਿਸਰਚ ਦੇ ਵਿੱਚ ਇਹ ਗੱਲ ਪਤਾ ਲੱਗੀ ਕਿ ਇਹ 10 ਫੁੱਟ ਦੇ ਡਰੈਗਨ ਦੇ ਮੂੰਹ ਦੇ ਅੰਦਰ ਇੱਕ ਤਰ੍ਹਾਂ ਦਾ ਜ਼ਹਿਰ ਹੁੰਦਾ ਹੈ। ਇਹ 100 ਕਿਲੋ ਦੀ ਛਿਪਕਲੀ ਆਪਣੇ ਤਿੱਖੇ ਦੰਦਾਂ ਦੇ ਨਾਲ ਸ਼ਿਕਾਰ ਦੇ ਅੰਦਰ ਆਪਣਾ ਜ਼ਹਿਰ ਭਰ ਦਿੰਦੀ ਹੈ। ਫਿਰ ਇਹਨਾਂ ਦਾ ਇਹ ਜ਼ਹਿਰ ਇਹਨਾਂ ਦੇ ਸ਼ਿਕਾਰ ਦੇ ਅੰਦਰ ਇੰਟਰਨਲ ਬਲੀਡਿੰਗ ਕਰਨ ਲੱਗ ਜਾਂਦਾ ਹੈ ਤੇ ਜਿਸ ਨੂੰ ਇਸ ਨੇ ਕੱਟਿਆ ਹੁੰਦਾ ਹੈ ਉਹ ਸਾਹਮਣੇ ਵਾਲੇ ਸ਼ਿਕਾਰ ਦਾ ਮੀਟ ਜਿਉਂਦੇ ਜੀ ਹੀ ਉਸ ਦਾ ਜੀਵ ਦਾ ਮੀਟ ਗਲਣਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਇਹਨਾਂ ਨੂੰ ਕੁਝ ਸਮਾਂ ਵੇਟ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਜੀਵ ਮਰ ਜਾਂਦਾ ਹੈ ਇਹ ਉਸ ਨੂੰ ਜਾ ਕੇ ਖਾ ਲੈਂਦੇ ਨੇ।